ਆ ਦੇਖ ਲਓ ਬਾਈ ਕੈਨੇਡਾ ਦੇ ਹਾਲ। ਜਿਵੇਂ ਇੰਡੀਆ ਸੂਏ ਨਾਲ ਬਰਫ਼ ਭੰਨਦੇ ਸੀ ਨਾ, ਉਵੇਂ ਆ ਗੱਡੀ ਬਰਫ਼ 'ਚ ਮੜੀ ਪਈ ਆ। ਗਰਮ ਪਾਣੀ ਦੀਆਂ 4 ਬੋਤਲਾਂ ਪਾਤੀਆਂ। ਬਰਫ਼ ਨੂੰ ਜਮਾ ਕੁਛ ਨਹੀਂ ਹੋਇਆ। ਹਾਂ ਦੇਖ ਲਓ, ਹਾਰ ਕੇ ਆ ਲਿਆਂਦਾ ਸੂਆ ਜਿਹਾ। ਸਨੋ ਸਰਾਫ ਸਾਫ਼ ਕਰਨ ਵਾਲਾ ਜੁਗਾੜ ਤਾਂ ਬੁਰਸ਼ ਤੇ ਤਾਂ ਚੱਲਦਾ ਹੀ ਨਹੀਂ। ਤਾਂ ਕੱਚ ਹੀ ਆ, ਪੈਰ ਹੀ ਨਹੀਂ ਲੱਗਦਾ ਇੱਥੇ ਥੱਲੇ।